right of property in a contribution paid, and no claim for refund can be entertained. ਹਾਂਜੀ, ਹੁਣ ਉੱਤੇ ਆਪਾਂ ਵਿਆਜ ਦਾ ਪੜ੍ਹ ਲਿਆ ਸੀ, ਠੀਕ ਹੈ, ਕਿ ਵਿਆਜ ਆ ਜਿਹੜਾ ਕੰਟਰੀਬਿਊਸ਼ਨ ਤੇ ਮਾਫ ਹੋ ਸਕਦਾ। 10.12 ਦੇ ਵਿੱਚ ਕੀ ਕਹਿੰਦੇ ਆ ਕਿ ਜੇਕਰ ਤੁਸੀਂ ਕੰਟਰੀਬਿਊਸ਼ਨ ਨਹੀਂ ਭਰਦੇ ਹੈਗੇ, ਹੈ ਨਾ, ਕੰਟਰੀਬਿਊਸ਼ਨ ਕਿਉਂ ਭਰਦੇ ਅਸੀਂ, ਤਾਂ ਕਿ ਜਿਹੜੀ ਸਾਡੀ ਸਰਵਿਸ ਹੈ ਉਹ ਪੈਨਸ਼ਨ ਲਈ ਤੇ ਲੀਵ ਸੈਲਰੀ ਲਈ ਕਾਊਂਟ ਹੋ ਜੇ। ਪਰ ਜੇਕਰ ਕੋਈ ਕਰਮਚਾਰੀ ਹੈ ਕੰਟਰੀਬਿਊਸ਼ਨ ਵਿਦਹੋਲਡ ਕਰ ਲੈਂਦਾ, ਨਹੀਂ ਭਰਦਾ ਹੈਗਾ, ਤਾਂ ਉਹਦਾ ਅਧਿਕਾਰ ਹੈ ਜਿਹੜਾ ਫੋਰਫਿਟ ਹੋ ਜਾਂਦਾ ਆਪਦੀ ਫੋਰਨ ਸਰਵਿਸ ਨੂੰ ਇਹਨਾਂ ਦੋਨਾਂ ਪਰਪਸ ਲਈ ਕਾਊਂਟ ਕਰਾਉਣ ਲਈ, ਪੈਨਸ਼ਨ ਲਈ ਤੇ ਲੀਵ ਸੈਲਰੀ ਲਈ। ਠੀਕ ਹੈ, ਜੇ ਕੰਟਰੀਬਿਊਸ਼ਨ ਪੇ ਕਰਦੇ ਰਹੋਗੇ ਤਾਂ ਤੁਹਾਡਾ ਕਲੇਮ ਹੈ ਪੈਨਸ਼ਨ ਦਾ ਤੇ ਲੀਵ ਸੈਲਰੀ ਦਾ ਮੇਨਟੇਨ ਰਹੂਗਾ, ਅਦਰਵਾਈਜ਼ ਹੈ ਖਤਮ ਹੋ ਜਾਊਗਾ ਕਲੇਮ। ਠੀਕ ਹੈ, ਨਾਲ ਕੀ ਕਹਿੰਦੇ ਆ ਕਿ ਜਦੋਂ ਤੁਸੀਂ ਇੱਕ ਵਾਰ ਕੰਟਰੀਬਿਊਸ਼ਨ ਪੇ ਕਰਤੀ ਉਹਦੇ ਤੇ ਤੁਹਾਡਾ ਕਲੇਮ ਖਤਮ ਹੈ। ਠੀਕ ਹੈ, ਨਾ ਗਵਰਨਮੈਂਟ EMPLOYE ਦਾ ਕੋਈ ਕਲੇਮ ਹੋਊਗਾ, ਨਾ ਫੋਰਨ EMPLOYER ਦਾ ਕੋਈ ਕਲੇਮ ਹੋਊਗਾ। ਠੀਕ ਹੈ, ਰਾਈਟ ਆਫ ਪ੍ਰੋਪਰਟੀ ਨਹੀਂ ਹੋਣਾ। ਰਾਈਟ ਆਫ ਪ੍ਰੋਪਰਟੀ ਕੀ ਹੁੰਦਾ ਕਿ ਸਾਡੀ ਪ੍ਰੋਪਰਟੀ ਵਾਪਸ ਦੇ, ਜਦੋਂ ਸਰਕਾਰੀ ਖਜ਼ਾਨੇ 'ਚ ਪੈਸਾ ਪੈ ਗਿਆ ਇੱਕ ਵਾਰ, ਉਹ ਮੁੜ ਕੇ ਵਾਪਸ ਨਹੀਂ ਆ ਸਕਦਾ। ਠੀਕ ਹੈ, ਕਲੇਮ ਨਹੀਂ ਕਰ ਸਕਦੇ ਤੁਸੀਂ ਵੀ ਇਹ ਮੇਰੀ ਪ੍ਰੋਪਰਟੀ ਗਿਆ, ਸਰਕਾਰ ਦਾ ਪੈਸਾ ਵਾ। ਹਾਂਜੀ, ਕਲੀਅਰ ਹੈ ਜੀ ਇਸ ਤੱਕ? ਇਹਦੇ ਵਿੱਚ ਦੇਖੋ ਆਪਾਂ 10.7D ਤੋਂ ਸਟਾਰਟ ਕੀਤਾ। ਠੀਕ ਹੈ, ਕਿ ਗਵਰਨਮੈਂਟ EMPLOYE ਹੈ ਜਿਹੜਾ ਆਊਟ ਆਫ ਇੰਡੀਆ ਫੋਰਨ ਸਰਵਿਸ ਗਿਆ ਹੈ, ਉਹਦੀ ਛੁੱਟੀਆਂ ਸੰਬੰਧੀ ਫੈਸਲਾ ਬਿਫੋਰ ਹੈਂਡ ਲਿਆ ਜਾ ਸਕਦਾ। ਠੀਕ ਹੈ, ਫੋਰਨ EMPLOYER ਨਾਲ ਕੰਸਲਟ ਕਰਕੇ ਕੰਪੀਟੈਂਟ ਅਥਾਰਟੀ ਜਿਹੜੀ ਸੈਂਕਸ਼ਨ ਕਰ ਰਹੀ ਹੈ ਟ੍ਰਾਂਸਫਰ, ਉਹ ਫੈਸਲਾ ਲੈ ਸਕਦੀ ਹੈ। ਠੀਕ ਹੈ, ਬਿਫੋਰ ਹੈਂਡ, ਤੇ ਉਹ ਛੁੱਟੀਆਂ ਲੀਵ ਖਾਤੇ 'ਚ ਨਹੀਂ ਕੱਟੀਆਂ ਜਾਣਗੀਆਂ। ਹਾਂ, ਜੇਕਰ ਜਿਹੜੀ ਇੰਡੀਆ 'ਚ ਛੁੱਟੀਆਂ ਮਿਲਦੀਆਂ, ਜੇ ਉਹੀ ਛੁੱਟੀਆਂ ਤੁਸੀਂ ਉੱਥੇ ਲੈਣੀਆਂ, ਫਿਰ ਉਹ ਲੀਵ ਖਾਤੇ 'ਚੋਂ ਕੱਟੀਆਂ ਜਾਣਗੀਆਂ। ਫਿਰ ਅਸੀਂ ਦੇਖ ਲਿਆ ਸੀ ਕਿ ਪੈਨਸ਼ਨ ਲਈ ਤੇ ਲੀਵ ਸੈਲਰੀ ਲਈ, ਹੈ ਨਾ, ਸਾਨੂੰ ਫੋਰਨ ਸਰਵਿਸ ਤੇ ਸਾਨੂੰ 1 ਸਾਲ ਵਾਸਤੇ ਭੇਜਤਾ, ਅਸੀਂ ਉਹ ਸਮਾਂ ਪੈਨਸ਼ਨ ਲਈ ਤੇ ਲੀਵ ਸਰਵਿਸ ਲਈ, ਲੀਵ ਸੈਲਰੀ ਲਈ ਕਾਊਂਟ ਕਰਵਾਉਣਾ ਹੈ। ਕਿਉਂ? ਕਿਉਂਕਿ ਫੋਰਨ ਸਰਵਿਸ ਵਾਲੀ ਜਿਹੜੀ ਸੇਵਾ ਉਹ ਬਾਈ ਡਿਫਾਲਟ ਹੈ ਕੁਆਲੀਫਾਈਂਗ ਨਹੀਂ ਹੁੰਦੀ ਪੈਨਸ਼ਨ ਲਈ। ਅਸੀਂ ਵੋਲਿਊਮ 2 'ਚ ਕਰਾਂਗੇ ਕਿ ਪੈਨਸ਼ਨ ਲਈ ਜਿਹੜੀ ਸਰਵਿਸ ਕੁਆਲੀਫਾਈਂਗ ਹੁੰਦੀ ਹੈ ਉਹ ਜਨਰਲ ਰੈਵਨਿਊ 'ਚ ਜੇ ਪੇਡ ਹੈ ਫੇਰ ਹੀ ਕੁਆਲੀਫਾਈਂਗ ਬਣਦੀ ਹੈ, ਅਦਰਵਾਈਜ਼ ਨਹੀਂ ਬਣਦੀ ਹੈਗੀ। ਠੀਕ ਹੈ, ਤਾਂ ਫੋਰਨ ਸਰਵਿਸ 'ਚ ਕਰਮਚਾਰੀ ਚਲਾ ਗਿਆ, ਉੱਥੇ ਕੁਝ ਕੰਟਰੀਬਿਊਸ਼ਨ ਉਹ ਪੇ ਕਰੂਗਾ, ਹੈ ਨਾ, ਪ੍ਰੀਮੀਅਮ ਪੇ ਕਰੂਗਾ ਸਰਕਾਰ ਨੂੰ ਕਿ ਮੇਰਾ ਇਹ ਸਮਾਂ ਤੁਸੀਂ ਪੈਨਸ਼ਨ ਲਈ ਤੇ ਲੀਵ ਸੈਲਰੀ ਲਈ ਕਾਊਂਟ ਕਰ ਲਓ। ਪੈਨਸ਼ਨ ਲਈ ਤੇ ਲੀਵ ਸੈਲਰੀ ਮਤਲਬ ਜਿਹੜੀ ਸਾਨੂੰ 300 ਦਿਨਾਂ ਦੀ ਛੁੱਟੀ ਇਕੱਠੀ ਹੁੰਦੀ ਹੈ, ਉਹਦੀ ਲੀਵ ਸੈਲਰੀ ਵਗੈਰਾ ਮਿਲਦੀ ਹੈ ਨਾ, ਜਾਂ ਸਾਡੀ ਛੁੱਟੀਆਂ ਵੈਸੇ ਅਰਨ ਹੁੰਦੀਆਂ ਵੀ ਉਹ ਮੇਰੀਆਂ ਐਂ ਚੱਲੀ ਜਾਣ। ਠੀਕ ਹੈ, ਫਿਰ ਉਹ ਕਹਿੰਦੇ ਕਿ ਜਦੋਂ ਅਸੀਂ ਲੀਵ ਸੈਲਰੀ ਕੰਟਰੀਬਿਊਸ਼ਨ ਕੈਲਕੂਲੇਟ ਕਰਨੀ ਹੈ, ਉਹਦੇ ਵਾਸਤੇ ਪੇ ਲੈਣੀ ਹੁੰਦੀ ਹੈ ਨਾ, ਕਿਸ ਪੇ ਤੇ ਕੁਝ ਪਰਸੈਂਟੇਜ ਕੈਲਕੂਲੇਟ ਕਰਨੀ ਹੁੰਦੀ ਹੈ, ਆਪਾਂ ਕਿਸ ਪੇ ਤੇ ਲੈਣੀ ਹੈ, ਜਿਹੜੀ ਐਟ ਦਾ ਲਾਸਟ ਡੇ ਆਫ ਡਿਊਟੀ ਤੇ ਪੇ ਸਾਡੀ ਬਣਦੀ ਹੈ, ਉਸ ਪੇ ਤੇ ਤੁਸੀਂ ਉਹ ਲੈਣੀ ਹੈ। ਫਿਰ ਟਾਈਮ ਲਿਮਿਟ ਦਿੱਤੀ ਹੋਈ ਹੈ, ਫਾਈਨੈਂਸ਼ੀਅਲ ਈਅਰ ਖਤਮ ਹੋਣ ਤੋਂ 15 ਦਿਨ ਦੇ ਵਿੱਚ ਕੰਟਰੀਬਿਊਸ਼ਨ ਪੇ ਕਰਨੀ ਹੈ, ਜਾਂ ਫਿਰ ਜੇ ਫੋਰਨ ਸਰਵਿਸ ਤੁਹਾਡੀ ਪਹਿਲਾਂ ਖਤਮ ਹੋ ਗਈ ਉਹ ਤੋਂ 15 ਦਿਨ ਦੇ ਵਿੱਚ ਪੇ ਕਰਨੀ ਹੈ। ਫਿਰ ਜੇ ਤੁਸੀਂ ਟਾਈਮਲੀ ਪੇ ਨਾ ਕੀਤੀ, ਫਿਰ ਤੁਹਾਨੂੰ 0.02% ਪਰ ਡੇ ਦੇ ਹਿਸਾਬ ਨਾਲ ਵਿਆਜ ਲੱਗੂਗਾ। ਠੀਕ ਹੈ, ਕਦੋਂ ਤੱਕ ਵਿਆਜ ਲੱਗੂਗਾ? ਜਦੋਂ ਤੁਸੀਂ ਕੈਸ਼ ਡਿਪੋਜ਼ਿਟ ਨਹੀਂ ਕਰਦੇ ਕੰਟਰੀਬਿਊਸ਼ਨ ਦਾ, ਜਾਂ ਫਿਰ ਜੇ ਬੁੱਕ ਐਡਜਸਟਮੈਂਟ ਹੋ ਰਹੀ ਹੈ ਤਾਂ ਜਦ ਤੱਕ ਏਜੀ ਉਹਦੀ ਬੁੱਕ ਐਡਜਸਟਮੈਂਟ ਨਹੀਂ ਕਰਦਾ ਹੈਗਾ। ਬੁੱਕ ਐਡਜਸਟਮੈਂਟ ਹੁੰਦੀ ਹੈ ਜਿੱਥੇ ਐਕਚੁਅਲ ਕੈਸ਼ ਹੈ ਜਿਹੜਾ ਉਹ ਲੈਣ ਦੇਣ ਨਾ ਹੋਵੇ ਐਕਚੁਅਲ ਕੈਸ਼ ਦਾ। ਠੀਕ ਹੈ, ਫਿਰ ਰਿਮਿਸ਼ਨ ਆਫ ਇੰਟਰਸਟ 10.11 ਦੇ ਵਿੱਚ ਕੰਪੀਟੈਂਟ ਅਥਾਰਟੀ ਵਿਆਜ ਹੈ ਜਿਹੜਾ ਮਾਫ ਕਰ ਸਕਦੀ ਹੈ। ਠੀਕ ਹੈ, ਜਿੱਥੇ ਉਹਨੂੰ ਲੱਗਦਾ ਕਿ ਗਵਰਨਮੈਂਟ EMPLOYE ਜਾਂ ਫੋਰਨ EMPLOYER ਕਿਸੇ ਦੀ ਵੀ ਕੋਈ ਗਲਤੀ ਨਹੀਂ ਹੈਗੀ। ਪਰ ਜੇਕਰ ਕਰਮਚਾਰੀ ਨੇ ਕਲੇਮ ਕੋਈ ਏਜੀ ਨੂੰ ਭੇਜਿਆ ਹੋਇਆ ਤੇ ਉਹ ਵੇਟ ਕਰ ਰਿਹਾ ਤੇ ਉਹਨੂੰ ਪਤਾ ਹੈ ਵੀ ਏਜੀ ਕੋਲ ਦੇਰੀ ਹੋ ਸਕਦੀ ਹੈ, ਪਤਾ ਹੋਣ ਦੇ ਬਾਵਜੂਦ ਵੀ ਉਹ ਕੰਟਰੀਬਿਊਸ਼ਨ ਆਪਦੀ ਪੇ ਨਹੀਂ ਕਰਦਾ ਹੈਗਾ, ਉੱਥੇ ਵਿਆਜ ਨਹੀਂ ਮਾਫ ਹੋਊਗਾ। ਇਹ ਕੁਐਸਚਨ ਆਇਆ ਹੋਇਆ ਪੇਪਰ 'ਚ। 10.12 ਇਹਦੇ ਵਿੱਚ ਕਹਿੰਦੇ ਆ ਕਿ ਜੇਕਰ ਕਰਮਚਾਰੀ ਨੇ ਆਪਦੀ ਕੰਟਰੀਬਿਊਸ਼ਨ ਹੈ ਜਿਹੜੀ ਉਹ ਰੋਕ ਲਈ, ਤਾਂ ਉਹਦੀ ਫੋਰਨ ਸਰਵਿਸ ਹੈ ਉਹ ਪੈਨਸ਼ਨ ਤੇ ਲੀਵ ਸੈਲਰੀ ਲਈ ਕਾਊਂਟ ਨਹੀਂ ਹੋਊਗੀ, ਉਹਦਾ ਅਧਿਕਾਰ ਹੈ ਜਿਹੜਾ ਫੋਰਫਿਟ ਹੋ ਜਾਊਗਾ, ਖਤਮ ਹੋ ਜਾਊਗਾ। ਠੀਕ ਹੈ,
ਨਾਲ ਹੀ ਕਹਿਤਾ ਕਿ ਜਿਹੜੀ ਕੰਟਰੀਬਿਊਸ਼ਨ ਪੇ ਕਰ ਰਹੇ ਆ ਉਹਦੇ ਤੇ ਰਾਈਟ ਆਫ ਪ੍ਰਾਪਰਟੀ ਨਹੀਂ ਹੋਊਗਾ ਕਰਮਚਾਰੀ ਦਾ, ਯਾਨੀ ਇੱਕ ਵਾਰ ਉਹ ਖਜ਼ਾਨੇ 'ਚ ਚਲੀ ਗਈ ਤਾਂ ਉਹ ਮੁੜ ਕੇ ਉਹ ਰਿਫੰਡ ਨਹੀਂ ਮਿਲੂਗਾ, ਨਾ ਹੀ ਉਹ ਕਹਿ ਸਕਦਾ ਵੀ ਮੇਰਾ ਮੇਰਾ ਪੈਸਾ ਜਮ੍ਹਾਂ ਹੋਇਆ ਹੋਇਆ। ਠੀਕ ਹੈ ਜੀ। ਉਹ ਤੋਂ ਬਾਅਦ ਦੇਖੋ ਲੀਵ ਵਾਈਲ ਔਨ ਫੋਰਨ ਸਰਵਿਸ। ਹੁਣ ਫੋਰਨ ਸਰਵਿਸ ਤੇ ਛੁੱਟੀ ਲੈ ਰਹੇ ਹੋ ਤੁਸੀਂ। ਹਾਂਜੀ 10.13 A government employee transferred to foreign service shall, before taking up his duties in foreign service, acquaint himself with the rules or arrangements which will regulate his leave during such service. ਹਾਂਜੀ, ਜਦੋਂ ਟਰਾਂਸਫਰ ਕਰਦੇ ਆ ਤਾਂ ਉੱਥੇ ਫੋਰਨ ਸਰਵਿਸ 'ਚ ਕਰਮਚਾਰੀ ਨੂੰ ਟਰਾਂਸਫਰ ਕਰਦੇ ਆ ਤਾਂ ਉੱਥੇ ਜਿਹੜੀ ਛੁੱਟੀ ਛੁੱਟੀ ਦੇ ਕੁਝ ਅਰੇਂਜਮੈਂਟ, ਕੁਝ ਰੂਲਸ ਬਣਾਏ ਜਾਂਦੇ ਆ ਟਰਾਂਸਫਰ ਆਰਡਰਾਂ ਦੇ ਵਿੱਚ ਜਾਂ ਟਰਮਸ ਐਂਡ ਕੰਡੀਸ਼ਨਸ ਨਾਲ। ਉਹ ਕਹਿੰਦੇ ਉਹ ਰੂਲਾਂ ਨਾਲ ਆਪਦੇ ਆਪ ਨੂੰ ਜਾਣੂ ਕਰਵਾਉਣਾ ਬਈ ਤੁਸੀਂ ਜਿਹੜੀ ਛੁੱਟੀ ਤੁਹਾਨੂੰ ਉੱਥੇ ਐਡਮਿਸਿਬਿਲਿਟੀ ਬਣਦੀ ਹੈ ਸਿਰਫ ਉਹੀ ਲੈ ਸਕਦੇ ਹੋ। ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿਹੜੀ ਛੁੱਟੀ ਤੁਹਾਨੂੰ ਮਿਲਣ ਯੋਗ ਹੈਗੀ, ਕਿਹੜੀ ਨਹੀਂ ਹੈਗੀ। 10.14 A government employee transferred to foreign service in India may not be granted leave otherwise than in accordance with the rules applicable to the service of which he is a member, and may not take leave or receive leave salary from government unless he actually quits duty and goes on leave. ਹਾਂਜੀ, ਹੁਣ ਕਿਸੇ ਗਵਰਨਮੈਂਟ EMPLOYEE ਦੀ ਫੋਰਨ ਸਰਵਿਸ ਇਨ ਇੰਡੀਆ ਦੇ ਵਿੱਚ ਫੋਰਨ ਸਰਵਿਸ ਦੇ ਵਿੱਚ ਕਿਤੇ ਟਰਾਂਸਫਰ ਹੋ ਜਾਂਦੀ ਹੈ, ਉਹਨੂੰ ਛੁੱਟੀ ਉਹੀ ਮਿਲ ਸਕਦੀ ਹੈ ਜਿਹੜੀ ਉਹਨੂੰ ਰੂਲਾਂ ਤਹਿਤ ਉਹਦੇ ਨਾਲ ਦੇ ਮੈਂਬਰਾਂ ਨੂੰ ਸਰਕਾਰ 'ਚ ਮਿਲ ਰਹੀ ਹੈ। ਠੀਕ ਹੈ, ਉਹੀ ਛੁੱਟੀ ਮਿਲ ਸਕਦੀ ਹੈ। ਜੇਕਰ ਉਹਨੇ ਫੋਰਨ ਸੇਵਾ 'ਚ ਜਿਹੜੀ ਛੁੱਟੀ ਐਡਮਿਸਿਬਲ ਹੈਗੀ ਹੈ, ਮੰਨ ਲਓ ਸਰਕਾਰੀ ਕਰਮਚਾਰੀ ਨੂੰ ਨਹੀਂ ਹੈਗੀ ਪਰ ਫੋਰਨ ਸਰਵਿਸ ਵਾਲੇ ਕਰਮਚਾਰੀ ਨੂੰ ਹੈਗੀ ਹੈ ਤੇ ਉਹ ਲੈਣਾ ਚਾਹੁੰਦਾ ਹੈ ਤਾਂ ਉਹਨੂੰ ਸਰਕਾਰੀ ਨੌਕਰੀ ਤੋਂ ਅਸਤੀਫਾ ਦੇਣਾ ਪਊਗਾ, ਫੇਰ ਹੀ ਛੁੱਟੀ ਜਾ ਸਕਦਾ। ਕੁਇਟ ਕਰਨੀ ਪਊ ਮਤਲਬ 10.15 A government employee transferred to foreign service in India shall be personally responsible for the observance of Rule 10.14 by accepting leave to which he is not entitled under the rules. He render himself liable to refund leave salary irregularly drawn, and in the event of his refusing to refund, to forfeit his previous service under government and to cease to have any claim on government in respect of either pension or leave salary. ਹਾਂਜੀ, ਹੁਣ 10.14 ਦੇ ਵਿੱਚ ਗੱਲ ਕੀਤੀ ਹੈ ਕਿ ਕਰਮਚਾਰੀ ਨੇ ਖੁਦ ਯਕੀਨੀ ਬਣਾਉਣਾ ਹੈ ਕਿ ਕੋਈ ਐਸੀ ਛੁੱਟੀ ਨਹੀਂ ਲੈਣੀ ਜਿਹੜੀ ਉਹਦੇ ਨਾਲ ਦੇ ਮੈਂਬਰਾਂ ਨੂੰ ਐਡਮਿਸਿਬਲ ਨਹੀਂ ਹੈਗੀ। ਨਾਲ ਦੇ ਮੈਂਬਰ ਕਿਹੜੇ ਹੋਏ? ਜਿਹੜੇ ਸਰਕਾਰੀ ਸੇਵਾ ਦੇ ਵਿੱਚ, ਜਿਹੜੇ ਪਿਛਲੇ ਦਫ਼ਤਰ 'ਚ, ਪੇਰੈਂਟ ਡਿਪਾਰਟਮੈਂਟ 'ਚ ਗਵਰਨਮੈਂਟ EMPLOYEE ਨੇ ਯਕੀਨੀ ਬਣਾਉਣਾ। ਜੇਕਰ ਕੋਈ ਇਹੋ ਜਿਹੀ ਛੁੱਟੀ ਲੈ ਲੈਂਦਾ ਉਹ ਜਿਹੜੀ ਕਿ ਉਹਨੂੰ ਐਡਮਿਸਿਬਲ ਨਹੀਂ ਹੈਗੀ, ਲੈ ਲੈਂਦਾ ਪਰ ਹੈ ਨਾ, ਉਹ ਛੁੱਟੀ ਲੈ ਲੈਂਦਾ, ਉਹਨੂੰ ਲੀਵ ਸੈਲਰੀ ਵੀ ਮਿਲ ਜਾਂਦੀ ਹੈ, ਤਾਂ ਉਹ ਲੀਵ ਸੈਲਰੀ ਉਹਨੂੰ ਰਿਫੰਡ ਕਰਨੀ ਪਊਗੀ। ਇਰੈਗੂਲਰ ਹੋਊਗੀ ਉਹ ਸੈਲਰੀ ਰਿਫੰਡ ਕਰਨੀ ਪਊਗੀ। ਜੇ ਉਹ ਰਿਫਿਊਜ਼ ਕਰਦਾ ਕਿ ਮੈਂ ਰਿਫੰਡ ਨਹੀਂ ਕਰਦਾ ਤਾਂ ਸਰਕਾਰ ਦੇ ਵਿੱਚ ਜਿਹੜੀ ਉਹਦੀ ਪੁਰਾਣੀ ਸਰਵਿਸ ਚੱਲਦੀ ਆ ਰਹੀ ਹੈ ਫੋਰਫਿਟ ਖਤਮ ਹੋ ਜੂ। ਠੀਕ ਹੈ, ਤੇ ਉਹਦਾ ਪੈਨਸ਼ਨ ਤੇ ਲੀਵ ਸੈਲਰੀ ਤੇ ਵੀ ਜਿਹੜਾ ਕਲੇਮ ਹੈ ਉਹ ਖਤਮ ਹੋ ਜੂਗਾ। ਠੀਕ ਹੈ, ਸਖਤ ਹਦਾਇਤ ਕਰਤੀ ਮਤਲਬ। 10.16 ਹਾਂਜੀ, ਇਹ ਦੇਖੋ 2 ਮਿੰਟ, ਇਹ ਦੇਖੋ ਤੁਸੀਂ, ਇਹ ਰਿਪੀਟ ਹੋ ਰਿਹਾ ਹੈ ਨਾ, ਇਹ ਰਿਪੀਟ ਹੋ ਰਿਹਾ ਨਾਲ ਰਿਪੀਟ ਹੈ ਇਹ D1 ਨਾਲ ਜਿਹੜਾ ਆਪਾਂ ਪਹਿਲਾ ਰੂਲ ਹੀ ਪੜਿਆ ਉਹਦੇ ਨਾਲ ਰਿਪੀਟ ਹੋ ਰਿਹਾ ਨਾ, ਇਹ ਛੱਡ ਦੋ। 10.16 ਵੀ ਛੱਡ ਦੋ। ਉਸ ਤੋਂ ਬਾਅਦ ਦੇਖੋ ਤੁਸੀਂ 10.18 Diversion from foreign service. ਹਾਂਜੀ 10.18. A government employee reverts from foreign service to government service on the date on which he takes charge of his post in government service, provided that if he takes leave on the conclusion of foreign service before rejoining his post, his reversion shall take effect from such date as the competent authority may declare. ਹਾਂਜੀ,
ਹੁਣ ਆਪਾਂ ਗੱਲ ਕੀਤੀ ਸੀ ਕਿ ਫੋਰਨ ਸਰਵਿਸ ਸਟਾਰਟ ਕਦੋਂ ਹੋਣੀ ਹੈ, ਜਦੋਂ ਸਰਕਾਰੀ ਸੇਵਾ ਦੇ ਵਿੱਚੋਂ ਕਰਮਚਾਰੀ ਚਾਰਜ ਛੱਡ ਜਾਂਦਾ ਹੈ, ਫੋਰਨ ਸਰਵਿਸ ਹੈ ਜਿਹੜੀ ਉਹ ਸਟਾਰਟ ਹੋ ਜਾਂਦੀ। ਖਤਮ ਕਦੋਂ ਹੋਊਗੀ, ਰਿਵਰਟ ਕਦੋਂ ਹੋਊਗਾ, ਜਦੋਂ ਗਵਰਨਮੈਂਟ ਸਰਵਿਸ ਦੇ ਵਿੱਚ ਵਾਪਸ ਉਹਨੇ ਚਾਰਜ ਲੈ ਲਿਆ, ਉਦੋਂ ਤੋਂ ਫੋਰਨ ਸਰਵਿਸ ਹੈ ਜਿਹੜੀ ਉਹ ਖਤਮ ਮੰਨ ਲਈ ਜਾਊਗੀ। ਪਰ ਕਈ ਵਾਰ ਕੀ ਹੁੰਦਾ ਹੈ ਕਿ ਫੋਰਨ ਸਰਵਿਸ ਅਗਲਾ ਛੱਡਿਆ ਹੁੰਦਾ ਹੈ, ਪਰ ਸਰਕਾਰੀ ਸੇਵਾ ਤੋਂ ਆਉਣ ਤੋਂ ਪਹਿਲਾਂ ਉਹ ਛੁੱਟੀ ਲੈ ਜਾਂਦਾ। ਉੱਥੇ ਉਹਦੀ ਕੰਪੀਟੈਂਟ ਅਥਾਰਟੀ ਹੈ ਉਹ ਡਿਸਾਈਡ ਕਰੂਗੀ ਕਿ ਕਦੋਂ ਉਹਦੀ ਰਿਵਰਸ਼ਨ ਹੈ ਜਿਹੜੀ ਇਫੈਕਟ 'ਚ ਆਊਗੀ। ਠੀਕ ਹੈ, ਆਰਡਰ 'ਚ ਲਿਖੂਗੀ ਕੰਪੀਟੈਂਟ ਅਥਾਰਟੀ। ਹਾਂਜੀ 10.19। When a government employee reverts from foreign service to government service, his pay shall cease to be paid by the foreign employer and his contribution shall be discontinued with effect from the date of reversion. ਜਦੋਂ ਰਿਵਰਸ਼ਨ ਹੋ ਜਾਂਦੀ ਹੈ, ਰਿਵਰਸ਼ਨ ਹੋਣ ਦਾ ਮਤਲਬ ਕੀ ਹੈ, ਸਰਕਾਰੀ ਸੇਵਾ 'ਚ ਆ ਗਿਆ ਤਾਂ ਫੋਰਨ ਐਮਪਲੋਇਰ ਸੈਲਰੀ ਦੇਣਾ ਬੰਦ ਕਰ ਦੂਗਾ, ਹੈਨਾ, ਸੈਲਰੀ ਬੰਦ ਕਰ ਦੂਗਾ। ਨਾਲ ਹੀ ਜਿਹੜੀ ਕੰਟਰੀਬਿਊਸ਼ਨ ਪੇ ਕਰ ਰਹੇ ਸੀ ਉਹ ਵੀ ਬੰਦ ਹੋ ਜੂਗੀ, ਕਿਉਂਕਿ ਸਰਕਾਰੀ ਸੇਵਾ 'ਚ ਵਾਪਸ ਆ ਚੁੱਕੇ ਕਰਮਚਾਰੀ। ਹਾਂਜੀ ਨੋਟ 1। If the government employee is repatriated by the borrowing government before the expiry of agreed term of deputation, the salary of such an employee for the period from the date of relieving from foreign service to the date he takes charge of the post under state government shall be paid by foreign employer, provided that if such government employee is relieved by foreign employer on the basis of a complaint or indiscipline or misconduct in the discharge of his duties, such period shall be treated as leave of kind due. ਹਾਂਜੀ ਹੁਣ ਇਹ ਕੀ ਕਹਿੰਦੇ ਹੈ ਕਿ ਕਈ ਵਾਰ ਕਿਸੇ ਹੋਰ ਸਰਕਾਰ ਦੇ ਵਿੱਚ ਫੋਰਨ ਸੇਵਾ 'ਚ ਚਲਾ ਜਾਂਦਾ ਹੈ। ਠੀਕ ਹੈ, ਸਪੋਜ਼ ਕਰੋ ਸੈਂਟਰ ਗਵਰਨਮੈਂਟ ਦੀ ਕੋਈ ਕੰਪਨੀ ਹੈਗੀ, ਉਹਦੇ ਵਿੱਚ ਫੋਰਨ ਸਰਵਿਸ 'ਚ ਚਲਾ ਗਿਆ ਕਰਮਚਾਰੀ, ਉੱਥੇ ਕਹਿੰਦੇ ਉਹਨੂੰ ਵਾਪਸ ਭੇਜਤਾ, ਸੈਂਟਰ ਗਵਰਨਮੈਂਟ ਨੇ ਵਾਪਸ ਭੇਜਤਾ ਉਹਨੂੰ। ਠੀਕ ਹੈ, ਮੰਨ ਲਓ ਸਾਲ ਦੀ 2 ਸਾਲ ਦੀ ਡੈਪੂਟੇਸ਼ਨ ਸੀ, ਉਹ ਤੋਂ ਪਹਿਲੇ ਹੀ ਵਾਪਸ ਭੇਜਤਾ। ਤਾਂ ਕਹਿੰਦੇ ਉੱਥੇ ਜਿਹੜੀ ਸੈਲਰੀ ਹੈ, ਜਦੋਂ ਉਹਨੂੰ ਫੋਰਨ ਸੇਵਾ 'ਚੋਂ ਰਿਲੀਵ ਕਰਤਾ ਤੇ ਇੱਥੇ ਸਟੇਟ ਗਵਰਨਮੈਂਟ ਜਾ ਕੇ ਚਾਰਜ ਲਊਗਾ, ਵਿਚਲਾ ਪੀਰੀਅਡ ਲੱਗੂਗਾ ਕੁਛ, ਹੋ ਸਕਦਾ ਕਿਤੇ ਬਾਹਰ ਕੋਈ ਝਾਰਖੰਡ ਡਿਊਟੀ ਹੈ ਮੰਨ ਲਓ, ਵਾਪਸ ਆ ਰਿਹਾ ਪੰਜਾਬ 'ਚ, ਤਾਂ ਉੱਥੇ ਜਦੋਂ ਤੱਕ ਉਹ ਵਾਪਸ ਆ ਕੇ ਚਾਰਜ ਨਹੀਂ ਲੈਂਦਾ, ਜਿਹੜੀ ਤਨਖਾਹ ਹੋਊਗੀ ਫੋਰਨ ਐਮਪਲੋਇਰ ਦਊਗਾ ਤਨਖਾਹ। ਫਿਰ ਹੋਰ ਕੀ ਕਹਿੰਦੇ ਆ, ਪਰ ਇਹ ਜ਼ਰੂਰ ਦੇਖਣਾ ਹੈ ਕਿ ਫੋਰਨ ਐਮਪਲੋਇਰ ਨੇ ਵਾਪਸ ਕਿਉਂ ਭੇਜਿਆ। ਜੇਕਰ ਉਹ ਕੰਪਲੇਂਟ ਕਰਕੇ ਜਾਂ ਇਨਡਿਸਿਪਲਿਨ ਕਰਕੇ ਜਾਂ ਮਿਸਕੰਡਕਟ ਕਰਕੇ ਵਾਪਸ ਭੇਜਿਆ ਹੈਗਾ ਕਰਮਚਾਰੀ ਨੂੰ, ਫਿਰ ਉਹ ਕਰਮਚਾਰੀ ਹੈ ਜਿਹੜਾ ਉਹਨੂੰ ਲੀਵ ਆਫ ਕਾਈਂਡ ਡਿਊ ਮੰਨ ਲਿਆ ਜਾਊਗਾ। ਠੀਕ ਹੈ, ਲੀਵ ਆਫ ਕਾਈਂਡ ਡਿਊ ਮਤਲਬ ਕਿ ਉਹ ਉਹਦੀ ਜਿਹੜੀ ਤਨਖਾਹ ਵਗੈਰਾ ਉਹ ਸਟੇਟ ਗਵਰਨਮੈਂਟ ਹੀ ਦਊਗੀ, ਲੀਵ ਸੈਲਰੀ ਮਿਲ ਜੂਗੀ, ਜੋ ਵੀ ਲੀਵ ਆਫ ਕਾਈਂਡ ਡਿਊ ਹੋਊਗੀ ਮੰਨ ਲਿਆ ਜਾਊਗਾ ਕਿ ਜਦੋਂ ਉਧਰੋਂ ਉਹਨੂੰ ਰਿਲੀਵ ਕਰਤਾ ਉਦੋਂ ਤੋਂ ਉਹ ਛੁੱਟੀ ਤੇ ਚੱਲ ਗਿਆ। ਠੀਕ ਹੈ, ਹਾਂਜੀ ਅੱਗੇ ਤੁਸੀਂ 10.21 ਤੇ ਆ ਜਾਓ, ਡੈਪੂਟੇਸ਼ਨ। General conditions of deputation and deputation allowance. General conditions. First, the term deputation covers only appointment made by transfer on temporary basis. Appointments of government employees made either by the promotion or by direct recruitment in competition with candidates from the open market, whether on a permanent or temporary basis, shall not be regarded as deputation. Similarly, permanent appointments made by transfer shall not be treated as deputation. ਹਾਂਜੀ, ਡੈਪੂਟੇਸ਼ਨ ਕੀ ਹੈ, ਕੋਈ ਐਸੀ ਅਪਾਇੰਟਮੈਂਟ ਜਿਹੜੀ ਕਿ ਟਰਾਂਸਫਰ ਨਾਲ ਹੋਈ ਹੋਵੇ ਤੇ ਟੈਂਪਰੇਰੀ ਬੇਸਿਸ ਤੇ ਹੋਵੇ, ਉਹ ਹੁੰਦੀ ਹੈ ਡੈਪੂਟੇਸ਼ਨ। ਕਈ ਵਾਰ ਗਵਰਨਮੈਂਟ EMPLOYEES ਦੀ ਜਿਹੜੀ ਅਪਾਇੰਟਮੈਂਟ ਹੈ ਬਾਏ ਪ੍ਰਮੋਸ਼ਨ ਹੋ ਜਾਂਦੀ ਹੈ ਜਾਂ ਡਾਇਰੈਕਟ ਰਿਕਰੂਟਮੈਂਟ ਰਾਹੀਂ ਹੋ ਜਾਂਦੀ ਹੈ, ਉਹ ਡੈਪੂਟੇਸ਼ਨ ਨਹੀਂ ਹੈਗੀ। ਠੀਕ ਹੈ, ਤੇ ਜਾਂ ਫਿਰ ਪਰਮਾਨੈਂਟ ਅਪਾਇੰਟਮੈਂਟ ਹੋ ਜਾਂਦੀ ਹੈ ਬਾਈ ਟਰਾਂਸਫਰ, ਹੈ ਨਾ, ਇੱਕ ਟੈਂਪਰੇਰੀ ਟਰਾਂਸਫਰ ਹੁੰਦੀ, ਇੱਕ ਪਰਮਾਨੈਂਟ ਟਰਾਂਸਫਰ ਹੋ ਜਾਂਦੀ ਹੈ, ਕੋਈ ਮਹਿਕਮਾ ਹੀ ਬਦਲ ਲੈਂਦਾ, ਉਹ ਵੀ ਡੈਪੂਟੇਸ਼ਨ ਨਹੀਂ ਹੈਗਾ। ਠੀਕ ਹੈ, ਸਿਰਫ ਟੈਂਪਰੇਰੀ ਬੇਸਿਸ ਵਾਲੀ ਟਰਾਂਸਫਰ ਇੱਕ ਮਹਿਕਮੇ ਦੂਸਰੇ ਮਹਿਕਮੇ, ਉਹ ਤੁਹਾਡੀ ਡੈਪੂਟੇਸ਼ਨ ਹੋਊਗੀ। ਹਾਂਜੀ। Second, the transfer on an employee from one department to another department under the Punjab government will not be considered as deputation and no deputation allowance will be admissible. ਹਾਂਜੀ, ਹੁਣ ਇੱਥੇ ਕਰਮਚਾਰੀ ਮੰਨ ਲਓ ਡਿਪਾਰਟਮੈਂਟ ਚੇਂਜ ਕਰ ਗਿਆ,
ਹਨਾ। ਇਹਨੂੰ ਕਹਿੰਦੇ ਡੈਪੂਟੇਸ਼ਨ ਨਹੀਂ ਮੰਨਣਾ ਹੈਗਾ, ਇਹਦਾ ਕੋਈ ਡੈਪੂਟੇਸ਼ਨ ਅਲਾਊਂਸ ਹੈ ਨਹੀਂ ਮਿਲੂਗਾ। ਜਿਵੇਂ ਕੋਈ PWD 'ਚ ਕਰਮਚਾਰੀ ਕੰਮ ਕਰ ਰਹੇ ਸੀ, ਠੀਕ ਹੈ, ਸਿਵਲ ਸੈਕਟਰੀਏਟ ਨੇ, ਪੰਜਾਬ ਸਿਵਲ ਸੈਕਟਰੀਏਟ ਨੇ ਅਸਾਮੀਆਂ ਕੱਢਤੀਆਂ ਵੀ ਸਾਡੇ ਕੋਲ ਬਾਈ ਟਰਾਂਸਫਰ ਆ ਜਾਓ, ਇਹ ਉੱਧਰ ਚਲਾ ਗਿਆ, ਉਹਨੂੰ ਕਹਿੰਦੇ ਡੈਪੂਟੇਸ਼ਨ ਨਹੀਂ ਟਰੀਟ ਕਰਨਾ, ਨਾ ਹੀ ਉਹਦਾ ਕੋਈ ਡੈਪੂਟੇਸ਼ਨ ਅਲਾਊਂਸ ਮਿਲੂਗਾ। ਹਾਂਜੀ, ਥਰਡ। The term basic pay for this purpose shall mean the pay drawn in the scale of pay of the substantive appointment held, or the pay in the scale of pay of officiating appointment in an employee's present cadre, provided the officiating appointment so held was not in a tenure post, and it is certified by the appointing authority that but for the deputation, the employee concerned would have continued to hold the officiating appointment indefinitely. ਹਾਂਜੀ, ਬੇਸਿਕ ਪੇ ਦੀ ਜਿੱਥੇ ਗੱਲ ਹੋਊਗੀ ਡੈਪੂਟੇਸ਼ਨ ਦੇ ਵਿੱਚ, ਤਾਂ ਕਿਹੜੀ ਬੇਸਿਕ ਪੇ ਲੈਣੀ ਹੈ? ਜਿਹੜੀ ਅਸਾਮੀ ਤੇ ਉਹ ਪਹਿਲਾਂ ਕੰਮ ਕਰ ਰਿਹਾ ਸੀ, ਸਬਸਟੈਂਟਿਵ ਅਪਾਇੰਟਮੈਂਟ ਉਹਦੀ ਹੋਈ ਹੈ, ਜਾਂ ਫਿਰ ਲੀਅਨ ਰੱਖਿਆ ਹੋਇਆ ਜਿਸ ਅਸਾਮੀ ਤੇ, ਉਹਦੇ ਤੇ ਟੈਨਿਓਰ ਪੋਸਟ ਨਾ ਹੋਵੇ, ਪਰਮਾਨੈਂਟ ਕੋਈ ਪੋਸਟ ਹੋਵੇ, ਠੀਕ ਹੈ। ਤੇ ਜੇ ਆਫੀਸ਼ੀਏਟ ਕਰ ਰਿਹਾ ਉਹਦੀ ਵੀ ਬੇਸਿਕ ਪੇ ਲੈ ਸਕਦੇ ਹੋ, ਉਹਦੀ ਪੇ ਨੂੰ ਵੀ ਬੇਸਿਕ ਪੇ ਤੁਸੀਂ ਲੈ ਸਕਦੇ ਹੋ ਇੱਥੇ, ਉਹਦੀ ਬੇਸਿਕ ਪੇ ਨੂੰ ਵੀ ਕੰਸੀਡਰ ਕਰ ਸਕਦੇ ਹੋ। ਪਰ ਉੱਥੇ ਜਿਹੜੀ ਅਥਾਰਟੀ ਹੈਗੀ, ਤੁਹਾਡੀ ਅਪਾਇੰਟਿੰਗ ਅਥਾਰਟੀ ਹੈਗੀ ਹੈ, ਉਹ ਸਰਟੀਫਾਈ ਕਰੂਗੀ ਕਿ ਜੇਕਰ ਇਹਦੀ ਡੈਪੂਟੇਸ਼ਨ ਨਾ ਹੁੰਦੀ, ਇਹ ਉਸੇ ਅਸਾਮੀ ਤੇ ਆਫੀਸ਼ੀਏਟ ਕਰਦਾ ਰਹਿੰਦਾ ਜੀ। ਆਫੀਸ਼ੀਏਟਿੰਗ ਦੇ ਕੇਸ 'ਚ ਹਮੇਸ਼ਾ ਇਹ ਸਰਟੀਫਿਕੇਟ ਲੱਗੂਗਾ ਨਾਲ। ਹਾਂਜੀ, ਚੌਥਾ। Personal pay, if any, drawn by an employee on the post of in his parent department may be allowed in addition and will not be absorbed in the deputation allowance, but will be absorbed in other increases in pay, example increment or increase of pay by promotion or for any other reason. ਹਾਂਜੀ, ਜਿਹੜੀ ਪਰਸਨਲ ਪੇ, ਮੰਨ ਲਓ ਪੇਰੈਂਟ ਡਿਪਾਰਟਮੈਂਟ 'ਚ ਕੋਈ ਪਰਸਨਲ ਪੇ ਲੱਗੀ ਹੋਈ ਹੈ, ਠੀਕ ਹੈ, ਸੈਕੰਡ ਚੈਪਟਰ 'ਚ ਆਪਾਂ ਪਰਸਨਲ ਪੇ ਪੜ੍ਹਿਆ ਸੀ ਕਿ ਜੇਕਰ ਕਰਮਚਾਰੀ ਨੂੰ ਕੋਈ ਸਬਸਟੈਂਟਿਵ ਪੇ ਦਾ ਲਾਸ ਹੋ ਰਿਹਾ, ਉਹਨੂੰ ਕਵਰ ਕਰਨ ਵਾਸਤੇ ਇੱਕ ਪੇ ਉਹਦੀ ਪਰਸਨਲ ਤੌਰ ਤੇ ਬਣਾਈ ਜਾਂਦੀ ਹੈ, ਜਿਹਨੂੰ ਪਰਸਨਲ ਪੇ ਕਿਹਾ ਜਾਂਦਾ ਹੈ। ਜੇਕਰ ਪੇਰੈਂਟ ਡਿਪਾਰਟਮੈਂਟ 'ਚ ਪਰਸਨਲ ਪੇ ਹੈ ਤਾਂ ਉਹ ਉਰੇ ਵੀ ਮਿਲੂਗੀ, ਠੀਕ ਹੈ। ਤੇ ਉਹ ਡੈਪੂਟੇਸ਼ਨ ਅਲਾਊਂਸ ਹੈ ਉਹ ਤੋਂ ਵੱਖਰਾ ਮਿਲੂਗਾ, ਉਹਦੇ 'ਚ ਅਬਜ਼ੌਰਬ ਨਹੀਂ ਹੋਣਾ, ਠੀਕ ਹੈ। ਆਮ ਤੌਰ ਤੇ ਪਰਸਨਲ ਪੇ ਦਾ ਰੂਲ ਇਹ ਹੁੰਦਾ ਵੀ, ਪ੍ਰਿੰਸੀਪਲ ਇਹ ਹੁੰਦਾ ਹੈ ਪਰਸਨਲ ਪੇ ਦਾ, ਕਿ ਉਹਨੂੰ ਨਾ ਜਿਵੇਂ ਜਿਵੇਂ ਹੀ ਤੁਹਾਡੀ ਤਨਖਾਹ 'ਚ ਵਾਧਾ ਹੁੰਦਾ ਉਹਦੇ ਵਿੱਚ ਅਬਜ਼ੌਰਬ ਕਰ ਲਿਆ ਜਾਂਦਾ ਹੈ। ਤਾਂ ਕਹਿੰਦੇ ਡੈਪੂਟੇਸ਼ਨ ਅਲਾਊਂਸ 'ਚ ਅਬਜ਼ੌਰਬ ਨਹੀਂ ਕਰਨਾ ਹੈਗਾ, ਠੀਕ ਹੈ, ਇਕੱਠੇ ਮਿਲ ਸਕਦੇ ਇਹ। ਡੈਪੂਟੇਸ਼ਨ ਅਲਾਊਂਸ ਅੱਗੇ ਗੱਲ ਕਰਦੇ ਹਾਂ ਕੀ ਹੁੰਦਾ, ਡੈਪੂਟੇਸ਼ਨ ਤੇ ਡੈਪੂਟੇਸ਼ਨ ਅਲਾਊਂਸ ਮਿਲਦਾ ਹੁੰਦਾ ਇੱਕ। ਹਾਂਜੀ, 10.21। The grant of deputation allowance to public government employees who are transferred on deputation or to foreign service to other state governments or the central government or bodies incorporated or not, wholly or substantially owned or controlled by government, provided the transfer is outside the regular line and is in the public interest, shall be regulated as under. ਹਾਂਜੀ, ਹੁਣ ਕਰਮਚਾਰੀ ਨੂੰ ਜਦੋਂ ਕਿਸੇ ਹੋਰ ਸਟੇਟ ਗਵਰਨਮੈਂਟ ਦੇ ਵਿੱਚ ਜਾਂ ਸੈਂਟਰ ਗਵਰਨਮੈਂਟ 'ਚ ਭੇਜ ਦਿੱਤਾ ਜਾਂਦਾ ਹੈ, ਜਾਂ ਉਹਨਾਂ ਦੀ ਕੋਈ ਬੋਰਡ ਕਾਰਪੋਰੇਸ਼ਨ ਹੈ ਉਹਨਾਂ 'ਚ ਭੇਜ ਦਿੱਤਾ ਜਾਂਦਾ ਹੈ, ਉੱਥੇ ਕਹਿੰਦੇ ਉਹਨੂੰ ਡੈਪੂਟੇਸ਼ਨ ਅਲਾਊਂਸ ਮਿਲਣ ਯੋਗ ਹੈ। ਪਰ ਉਹਦੀਆਂ ਦੋ ਸ਼ਰਤਾਂ ਹੈ ਕਿ ਇੱਕ ਤਾਂ ਜਿਹੜੀ ਅਪਾਇੰਟਮੈਂਟ ਹੈ ਉਹ ਆਊਟਸਾਈਡ ਦਾ ਰੈਗੂਲਰ ਲਾਈਨ ਹੋਵੇ, ਦੂਜਾ ਲੋਕ ਹਿੱਤ 'ਚ ਹੋਵੇ। ਦੋ ਚੀਜ਼ਾਂ ਹੋਣੀਆਂ ਚਾਹੀਦੀਆਂ, ਠੀਕ ਹੈ ਜੀ। ਹਾਂਜੀ, ਅੱਗੇ ਹਾਂਜੀ ਇਹ ਬੋਲੋ ਜੀ। First, the deputation allowance shall be granted only in those cases where the services of specialists in scientific and technical fields are required by the local authorities and other public or quasi public bodies in the public interest, and the choice of officer is made by the government and not by borrowing organization. And ਹਾਂਜੀ, ਡੈਪੂਟੇਸ਼ਨ ਅਲਾਊਂਸ ਕਿੱਥੇ ਮਿਲਦਾ ਹੈ? ਜਿੱਥੇ ਸਾਇੰਟਿਫਿਕ ਜਾਂ ਟੈਕਨੀਕਲ ਫੀਲਡ ਵਾਲਾ ਕੋਈ ਗਵਰਨਮੈਂਟ ਇੰਪਲੋਈ ਹੈ, ਉਹਨੂੰ ਕਿਸੇ ਲੋਕਲ ਅਥਾਰਟੀ ਜਾਂ ਪਬਲਿਕ ਬੋਡੀ ਜਾਂ ਕੁਆਸੀ ਪਬਲਿਕ ਬੋਡੀ ਦੇ ਵਿੱਚ ਲੋਕ ਹਿੱਤ ਵਿੱਚ ਭੇਜਿਆ ਜਾ ਰਿਹਾ ਹੈ। ਤੇ ਜਿਹੜੀ ਗਵਰਨਮੈਂਟ ਇੰਪਲੋਈ ਦੀ ਚੋਣ ਕੀਤੀ ਗਈ ਹੈ, ਉਹ ਬੋਰੋਇੰਗ ਆਰਗੇਨਾਈਜੇਸ਼ਨ ਨਹੀਂ ਕੀਤੀ, ਸਗੋਂ ਸਰਕਾਰ ਨੇ ਖੁਦ ਚੁਣ ਕੇ ਭੇਜਿਆ ਉਹਨੂੰ, ਉੱਥੇ ਡੈਪੂਟੇਸ਼ਨ ਅਲਾਊਂਸ ਦਊਗੀ। ਸੈਕਿੰਡ, the deputation allowance shall be admissible at the rate of 5% of basic pay of government employee, subject to maximum of 1,500 rupee per month at the same station
and 10% of basic pay subject to maximum of 3000 rupee per month at a different station. ਹਾਂਜੀ 5% ਤੇ 10% ਆ ਜਿਹੜਾ ਬੇਸਿਕ ਪੇ ਦਾ ਤੁਸੀਂ ਡੈਪੂਟੇਸ਼ਨ ਅਲਾਉਂਸ ਦੇਣਾ, ਠੀਕ ਹੈ। 5% ਮੈਕਸਿਮਮ ਤੁਹਾਡਾ ਹੈਗਾ 1500 ਰੁਪਇਆ ਜੇਕਰ ਸੇਮ ਸਟੇਸ਼ਨ ਤੇ ਤੁਹਾਡੀ ਡੈਪੂਟੇਸ਼ਨ ਹੈ। 10% ਜਾਂ ਮੈਕਸਿਮਮ ਤੁਹਾਡਾ ਹੈਗਾ 3000 ਰੁਪਇਆ ਜੇਕਰ ਡਿਫਰੈਂਟ ਸਟੇਸ਼ਨ ਤੇ ਤੁਹਾਡੀ ਡੈਪੂਟੇਸ਼ਨ ਚੱਲ ਰਹੀ ਹੈ, ਠੀਕ ਹੈ। ਹਾਂਜੀ ਸੈਕਿੰਡ, The deputationist shall either be allowed special pay or deputation allowance on his basic pay, and not both, irrespective of the fact whether the special pay has been sanctioned for the parent post in lieu of higher timescale or otherwise. Similarly, special pay, if any, attached to a deputation post shall also not be admissible along with the deputation allowance. ਹਾਂਜੀ ਸਪੈਸ਼ਲ ਪੇ ਪਲੱਸ ਡੈਪੂਟੇਸ਼ਨ ਅਲਾਉਂਸ ਨਹੀਂ ਮਿਲ ਸਕਦਾ, ਮਤਲਬ ਸਪੈਸ਼ਲ ਪੇ ਪਲੱਸ ਡੈਪੂਟੇਸ਼ਨ ਅਲਾਉਂਸ ਨਹੀਂ ਹੋਊਗਾ, ਪਲੱਸ ਮਤਲਬ ਦੋਨੋਂ ਇਕੱਠੇ ਨਹੀਂ ਮਿਲ ਸਕਦੇ, ਠੀਕ ਹੈ। ਪਲੱਸ ਦਾ ਮਤਲਬ ਇਹ ਨਹੀਂ ਹੈਗਾ ਵੀ ਜੋੜ ਕੇ ਮਿਲਣਗੇ, ਦੋਨੋਂ ਇਕੱਠੇ ਨਹੀਂ ਮਿਲ ਸਕਦੇ। ਸਪੈਸ਼ਲ ਪੇ ਐਂਡ ਡੈਪੂਟੇਸ਼ਨ ਅਲਾਉਂਸ ਹੈ, ਦੋਨੋਂ ਇਕੱਠੇ ਨਹੀਂ ਮਿਲ ਸਕਦੇ। ਕਹਿੰਦੇ ਕਈ ਵਾਰ ਕੋਈ ਸਪੈਸ਼ਲ ਪੇ ਅਟੈਚ ਹੁੰਦੀ ਹੈ ਪੇਰੈਂਟ ਡਿਪਾਰਟਮੈਂਟ ਵਾਲੀ ਪੋਸਟ ਤੇ, ਉਹ ਫੋਰਨ ਸਰਵਿਸ 'ਚ ਡੈਪੂਟੇਸ਼ਨ 'ਚ ਜੇ ਡੈਪੂਟੇਸ਼ਨ ਅਲਾਉਂਸ ਮਿਲ ਰਿਹਾ ਤਾਂ ਨਹੀਂ ਮਿਲੂਗੀ। ਕਈ ਵਾਰ ਜਿੱਥੇ ਡੈਪੂਟੇਸ਼ਨ ਤੇ ਗਿਆ ਹੁੰਦਾ ਉੱਥੇ ਸਪੈਸ਼ਲ ਪੇ ਲਾਈ ਹੁੰਦੀ ਹੈ ਪੋਸਟ ਨਾਲ, ਤਾਂ ਉੱਥੇ ਵੀ ਕਹਿੰਦੇ ਡੈਪੂਟੇਸ਼ਨ ਅਲਾਉਂਸ ਜੇ ਲੈ ਰਿਹਾ ਸਪੈਸ਼ਲ ਪੇ ਨਹੀਂ ਮਿਲਣੀ ਚਾਹੀਦੀ। ਹਾਂਜੀ ਥਰਡ, Any project allowance admissible in a project area may be drawn in addition to deputation allowance. ਪ੍ਰੋਜੈਕਟ ਪਲੱਸ ਡੈਪੂਟੇਸ਼ਨ ਅਲਾਉਂਸ ਇਕੱਠਾ ਮਿਲ ਸਕਦਾ, ਠੀਕ ਹੈ। ਕਿਹੜੇ ਕਿਹੜੇ ਪਰਸਨਲ ਪੇ ਤੇ ਡੈਪੂਟੇਸ਼ਨ ਅਲਾਉਂਸ ਇਕੱਠਾ ਮਿਲ ਸਕਦਾ, ਪ੍ਰੋਜੈਕਟ ਤੇ ਡੈਪੂਟੇਸ਼ਨ ਅਲਾਉਂਸ ਇਕੱਠਾ ਮਿਲ ਸਕਦਾ, ਸਪੈਸ਼ਲ ਪੇ ਤੇ ਡੈਪੂਟੇਸ਼ਨ ਅਲਾਉਂਸ ਇਕੱਠਾ ਨਹੀਂ ਮਿਲ ਸਕਦਾ। ਹਾਂਜੀ ਚੌਥਾ, Where a special rate of deputation allowance is admissible in any area on account of conditions of living there being particularly arduous and unattractive, such a special rate being more favorable than the admissible under these rules, the government employee deputed to such area will be given the benefit of special rate. ਹਾਂਜੀ ਡੈਪੂਟੇਸ਼ਨ ਹੋ ਜਾਂਦੀ ਹੈ, ਉਹ ਕਿਸੇ ਅਨਅਟਰੈਕਟਿਵ ਜਾਂ ਆਰਡੂਅਸ ਜਿਹੜੀ ਕੋਈ ਜਗ੍ਹਾ ਹੁੰਦੀ ਉੱਥੇ ਹੋ ਜਾਂਦੀ ਹੈ। ਉੱਥੇ ਕਈ ਵਾਰ ਸਪੈਸ਼ਲ ਰੇਟ ਰੱਖੇ ਹੁੰਦੇ ਆ ਡੈਪੂਟੇਸ਼ਨ ਦੇ, ਡੈਪੂਟੇਸ਼ਨ ਅਲਾਉਂਸ ਦੇ, ਜਿਵੇਂ ਆਪਾਂ ਉੱਤੇ 5% 10% ਭਰ ਕੇ ਆਏ ਦੇਖ ਕੇ ਆਏ ਹਾਂ, ਵੱਧ ਹੁੰਦੇ ਉਹਦੇ ਨਾਲ, ਤਾਂ ਕਹਿੰਦੇ ਉੱਥੇ ਉਹ ਮਿਲਣ ਜਾਊਗਾ ਜੇਕਰ ਉੱਥੇ ਡੈਪੂਟੇਸ਼ਨ ਦੇ ਗਿਆ ਕਰਮਚਾਰੀ। ਹਾਂਜੀ ਪੰਜਵਾਂ ਪੜ੍ਹ ਲਓ ਜੀ। The deputation of an employee to UT of Chandigarh or transfer of an employee to foreign service under BBMB and Bias Construction Board shall be treated as service in the interest of state of Punjab and no deputation allowance shall be admissible. ਹਾਂਜੀ ਹੁਣ ਇਹ ਸਪੈਸੀਫਿਕਲੀ ਮੈਂਸ਼ਨ ਕਰਤਾ ਕਿ ਯੂਟੀ ਚੰਡੀਗੜ੍ਹ ਜਾ ਰਹੇ ਹੋ ਜੇ ਡੈਪੂਟੇਸ਼ਨ ਤੇ, ਜਾਂ BBMB 'ਚ ਜਾ ਰਹੇ ਹੋ ਫੋਰਨ ਸਰਵਿਸ ਤੇ, ਜਾਂ ਬਿਆਸ ਕੰਸਟਰਕਸ਼ਨ ਬੋਰਡ 'ਚ ਜਾ ਰਹੇ ਹੋ, ਇੱਥੇ ਤੁਹਾਨੂੰ ਡੈਪੂਟੇਸ਼ਨ ਅਲਾਉਂਸ ਕੋਈ ਵੀ ਐਡਮਿਸਿਬਲ ਨਹੀਂ ਹੈਗਾ, ਇਹਨੂੰ ਪੰਜਾਬ ਸਰਕਾਰ ਦੀ ਹੀ ਸਰਵਿਸ ਹੈ ਜਿਹੜਾ ਮੰਨਿਆ ਜਾਊਗਾ। ਹਾਂਜੀ 10.22 Pay on deputation to universities, corporations, local bodies, and other corporate bodies. Government employees who go on deputation on foreign service to the universities, corporations, local bodies, and other corporate bodies shall not be allowed to get higher start. In case a government employee wants to take advantage of higher scale of pay advertised by universities, corporations, local bodies, and other corporate bodies, he can do so after resigning from government service. ਹਾਂਜੀ ਹੁਣ ਇੱਥੇ ਕੀ ਕਹਿੰਦੇ ਆ ਕਿ ਗੌਰਮੈਂਟ EMPLOYEE ਜਿਹੜਾ ਫੋਰਨ ਸਰਵਿਸ 'ਚ ਚਲਾ ਜਾਂਦਾ ਹੈ, ਯੂਨੀਵਰਸਿਟੀ ਚਲਾ ਗਿਆ ਜਾਂ ਲੋਕਲ ਬੋਡੀ ਜਾਂ ਕਾਰਪੋਰੇਸ਼ਨ ਚਲਾ ਗਿਆ, ਉੱਥੇ ਕਹਿੰਦੇ ਕਈ ਵਾਰ ਹਾਇਰ ਸਟਾਰਟ ਹੁੰਦੀ ਹੈ, ਠੀਕ ਹੈ। ਮੰਨ ਲਓ ਤੁਹਾਡੀ ਸੈਲਰੀ ਹੈ ਜਿਹੜੀ ਇੱਥੇ 35,000 ਹੈਗੀ ਹੈ, ਉੱਥੇ ਮੰਨ ਲਓ ਘੱਟੋ ਘੱਟ ਸੈਲਰੀ ਉੱਥੇ 42,000 ਹੈ, ਹਾਇਰ ਸਟਾਰਟ ਹੈ। ਉੱਥੇ ਕਹਿੰਦੇ ਜੇਕਰ ਗੌਰਮੈਂਟ EMPLOYEE ਇਸ ਹਾਇਰ ਸਟਾਰਟ ਦਾ ਫਾਇਦਾ ਚੱਕਣਾ ਚਾਹੁੰਦਾ ਹੈ ਤਾਂ ਉਹਨੂੰ ਸਰਕਾਰੀ ਸੇਵਾ 'ਚੋਂ ਰਿਜ਼ਾਈਨ ਕਰਨਾ ਪਊਗਾ, ਠੀਕ ਹੈ। ਹਾਂਜੀ ਨੋਟ ਛੱਡ ਦਿਓ, ਅੱਗੇ ਸੈਕਿੰਡ ਦੇਖੋ। A government employee placed on deputation may opt to draw either
The pay in the scale of pay of new post as may be fixed under the normal rules, or his basic pay in the parent government department plus personal pay, if any, under Rule 10.21 plus deputation allowance. For determining pay under the normal rules for this purpose in case of deputation to autonomous bodies, it may be assumed that the government rules apply. The option, once exercised, shall be final, except that on each occasion, when such an employee receives pro forma promotion in his parent government department under the next below rule, or is reverted to lower grade in the parent government, or is appointed to another grade by the borrowing agency, a fresh option shall be allowed to him. ਹੂੰ ਹੁਣ ਇਹ ਕੀ ਕਹਿੰਦੇ ਆ ਕਿ ਗਵਰਨਮੈਂਟ EMPLOYEE ਜਦੋਂ ਕਿਸੇ ਹੋਰ ਆਰਗੇਨਾਈਜੇਸ਼ਨ 'ਚ ਚਲਾ ਗਿਆ, ਉੱਥੇ ਉਹਦੇ ਕੋਲ ਦੋ ਆਪਸ਼ਨ ਹੈ, ਜਾਂ ਤਾਂ ਪੁਰਾਣਾ ਪੇ ਸਕੇਲ ਰੱਖੇ ਪੇਰੈਂਟ ਡਿਪਾਰਟਮੈਂਟ ਵਾਲਾ, ਜਾਂ ਨਵਾਂ ਪੇ ਸਕੇਲ ਲੈ ਲੇ ਆਰਗੇਨਾਈਜੇਸ਼ਨ ਵਾਲਾ। ਠੀਕ ਹੈ ਬਈ, ਹੋ ਸਕਦਾ ਆਰਗੇਨਾਈਜੇਸ਼ਨ ਦੇ ਵਿੱਚ 7ਵਾਂ ਪੇ ਕਮਿਸ਼ਨ ਚੱਲ ਰਿਹਾ ਹੋਵੇ, ਇਹਦੇ ਵਿੱਚ 5ਵਾਂ ਚੱਲ ਰਿਹਾ ਹੋਵੇ ਜਾਂ 6ਵਾਂ ਚੱਲ ਰਿਹਾ ਹੋਵੇ, ਕੁਝ ਵੀ ਹੋ ਸਕਦਾ। ਤਾਂ ਇੱਥੇ ਸੈੱਟ ਕਰਵਾ ਸਕਦਾ ਹੈ ਆਪਸ਼ਨ ਦੇ ਕੇ। ਇੱਕ ਵਾਰ ਜੋ ਆਪਸ਼ਨ ਦੇਤਾ, ਮੁੜ ਕੇ ਉਹ ਚੇਂਜ ਨਹੀਂ ਹੋਊਗਾ। ਕਦੋਂ ਹੋ ਸਕਦਾ ਚੇਂਜ? ਬਈ ਇਹ ਹੋ ਸਕਦਾ ਹੈ ਕਿ ਗਵਰਨਮੈਂਟ EMPLOYEE ਜਿੱਥੋਂ ਆਇਆ ਹੈ ਨਾ, ਪੇਰੈਂਟ ਡਿਪਾਰਟਮੈਂਟ ਜਿਹੜਾ ਹੈਗਾ, ਉੱਥੇ ਉਹਦੀ ਪ੍ਰਮੋਸ਼ਨ ਹੋ ਜੇ, ਹੈ ਨਾ। ਕੀ ਹੁੰਦਾ ਦੇਖੋ, ਪੇਰੈਂਟ ਡਿਪਾਰਟਮੈਂਟ ਦੇ ਵਿੱਚ ਇਹ ਪਹਿਲੇ ਨੰਬਰ ਤੇ ਸੀ ਬੰਦਾ, ਹੁਣ ਇਹ ਤਾਂ ਇੱਧਰ ਆ ਗਿਆ, ਇੱਧਰ ਭੱਜਿਆ ਆਰਗੇਨਾਈਜੇਸ਼ਨ 'ਚ, ਕਿਸੇ 'ਚ ਆਰਗੇਨਾਈਜੇਸ਼ਨ ਜਦੋਂ ਭੱਜਿਆ ਆ, ਜੇ ਤਾਂ ਉੱਥੇ ਪ੍ਰੈਜ਼ੀਡੈਂਟ ਹੁੰਦਾ ਫਿਰ ਤਾਂ ਪ੍ਰਮੋਸ਼ਨ ਲੈ ਕੇ ਜੁਆਇਨ ਕਰਦਾ। ਠੀਕ ਹੈ, ਹੁਣ ਤਾਂ ਉੱਥੇ ਹੈ ਹੀ ਨਹੀਂ, ਤਾਂ ਕੀ ਹੋਊਗਾ, ਇਹ ਤੋਂ ਜਿਹੜਾ ਸੈਕਿੰਡ ਬੰਦਾ ਹੋਊਗਾ ਉਹਨੂੰ ਪ੍ਰਮੋਸ਼ਨ ਮਿਲ ਜੂਗੀ। ਇਹਨੂੰ ਨੈਕਸਟ ਬਿਲੋ ਰੂਲ ਕਹਿੰਦੇ ਆ, ਚੌਥੇ ਚੈਪਟਰ 'ਚ ਪੜਾਂਗੇ। ਨਹੀਂ ਸਰ, ਪੇਰੈਂਟ ਡਿਪਾਰਟਮੈਂਟ ਦੀ ਗੱਲ ਕਰ ਰਹੇ ਹੋ, ਉੱਥੇ ਪ੍ਰਮੋਸ਼ਨ ਹੋਏਗੀ? ਹਾਂਜੀ, ਪੇਰੈਂਟ ਡਿਪਾਰਟਮੈਂਟ ਦੇ ਵਿੱਚ ਪ੍ਰਮੋਸ਼ਨ ਹੋ ਰਹੀ ਹੈ। ਇਹ ਗਵਰਨਮੈਂਟ EMPLOYEE, ਮੰਨ ਲਓ ਤੁਸੀਂ ਕਿਸੇ ਹੋਰ ਆਰਗੇਨਾਈਜੇਸ਼ਨ ਚਲੇ ਗਏ, ਮੰਨ ਲਓ ਫੋਰਨ ਸਰਵਿਸ ਚਲੇ ਗਏ ਕਿਤੇ, ਠੀਕ ਹੈ, ਕਿਸੇ ਯੂਨੀਵਰਸਿਟੀ ਚਲੇ ਗਏ, ਤੁਹਾਡੇ ਡਿਪਾਰਟਮੈਂਟ 'ਚ ਤੁਹਾਡੇ ਪ੍ਰਮੋਸ਼ਨ ਦਾ ਨੰਬਰ ਆ ਗਿਆ, ਪਰ ਤੁਸੀਂ ਹੈ ਨਹੀਂ ਉੱਥੇ, ਮੌਜੂਦ ਹੀ ਹੈ ਨਹੀਂ, ਸਰਵਿਸ 'ਚ ਹੈ ਨਹੀਂ, ਡਿਊਟੀ ਤੇ। ਉੱਥੇ ਕੀ ਹੈ, ਤੁਹਾਡੇ ਤੋਂ ਜਿਹੜਾ ਜੂਨੀਅਰ ਹੋਊਗਾ ਉਹ ਪ੍ਰਮੋਸ਼ਨ ਲੈ ਜਾਊਗਾ, ਤੇ ਉੱਥੇ ਓਕੇ। ਤੁਹਾਨੂੰ ਜਿਹੜਾ ਪਰਫਾਰਮਾ ਪ੍ਰਮੋਸ਼ਨ ਮਿਲੂਗੀ, ਨੈਕਸਟ ਬਿਲੋ ਰੂਲ ਦੇ ਹਿਸਾਬ ਨਾਲ ਤੁਹਾਨੂੰ ਪਰਫਾਰਮਾ ਪ੍ਰਮੋਸ਼ਨ ਮਿਲ ਜੂਗੀ। ਮਤਲਬ ਕਿਉਂਕਿ ਤੁਹਾਡਾ ਜੂਨੀਅਰ ਹੈ ਜਿਹੜਾ, ਉਹ ਫਾਇਦਾ ਲੈ ਗਿਆ, ਤਾਂ ਤੁਹਾਨੂੰ ਵੀ ਉਸ ਚੀਜ਼ ਦਾ ਫਾਇਦਾ ਮਿਲੂਗਾ। ਠੀਕ ਹੈ, ਐਕਚੁਅਲ ਜਿਹੜੀ ਪ੍ਰਮੋਸ਼ਨ ਹੈ ਤੁਹਾਨੂੰ ਵਾਪਸ ਆਏ ਤੇ ਵੀ ਮਿਲੂਗੀ ਜਦੋਂ ਜੁਆਇਨ ਕਰੋਗੇ, ਹਾਜ਼ਰੀ ਰਿਪੋਰਟ ਦੇਵੋਗੇ। ਠੀਕ ਹੈ, ਤਾਂ ਉੱਥੇ ਪਰਫਾਰਮਾ ਪ੍ਰਮੋਸ਼ਨ ਤੁਹਾਨੂੰ ਮਿਲ ਜਾਂਦੀ ਹੈ। ਉੱਥੇ ਤੁਸੀਂ ਦੁਬਾਰੇ ਪੇ ਫਿਕਸ ਆਪਦੀ ਕਰਵਾ ਸਕਦੇ ਹੋ। ਉੱਥੇ ਤੁਹਾਡੇ ਕੋਲ ਦੁਬਾਰੇ ਆਪਸ਼ਨ ਆ ਜੂਗੀ ਕਿ ਤੁਸੀਂ ਪੁਰਾਣੇ ਪੇਰੈਂਟ ਡਿਪਾਰਟਮੈਂਟ ਵਾਲੇ ਪੇ ਸਕੇਲ 'ਚ ਜਾਣਾ ਹੈ ਕਿ ਨਵੇਂ 'ਚ ਜਾਣਾ। ਉੱਥੇ ਦੁਬਾਰੇ ਆਪਸ਼ਨ ਤੁਹਾਡੇ ਕੋਲੇ ਆ ਜੂਗੀ, ਜੋ ਵੀ ਤੁਹਾਨੂੰ ਪਰਸਨਲ ਪੇ ਵਗੈਰਾ ਨਾਲ ਮਿਲਦੀ ਹੈ ਉਹ ਤੁਹਾਨੂੰ ਮਿਲ ਜੂਗੀ ਜੇ ਪੁਰਾਣੀ ਤੁਸੀਂ ਲੈਣੀ ਹੋ। ਸਰ ਨਾਲੇ ਤਾਂ ਪਿੱਛੇ ਬੜਾ ਆਪਾਂ ਤਨਖਾਹ ਨਹੀਂ ਲੈਣੀ ਜੀ, ਜਿੱਥੇ ਆਪਾਂ ਡੈਪੂਟੇਸ਼ਨ ਤੇ ਜਾਣਾ ਹੈ ਉਹਨਾਂ ਦਾ ਸਕੇਲ ਨਹੀਂ ਲੈਣਾ ਹੈਗਾ ਜੀ। ਨਹੀਂ, ਹਾਇਰ ਸਟਾਰਟ ਨਹੀਂ ਲੈਣੀ। ਮੰਨ ਲਓ ਤੁਸੀਂ ਤਨਖਾਹ ਤਾਂ ਲੈ ਸਕਦੇ ਹੋ ਨਾ, ਨॉइस ਆ ਰਹੀ ਹੈ, ਹਾਇਰ ਸਟਾਰਟ ਨਹੀਂ ਲੈਣੀ ਹੈਗੀ। ਸਮਝ ਗਏ, ਹਾਇਰ ਹਾਇਰ ਸਟਾਰਟ ਮੈਂ ਕਿਹਨੂੰ ਕਹਿ ਰਿਹਾ, ਵੀ ਇੱਕ ਪੋਸਟ ਤੇ ਹਾਇਰ ਸਟਾਰਟ ਹੁੰਦੀ ਹੈ, ਵੀ ਉਹ ਨਹੀਂ ਲੈਣਾ ਹੈਗਾ ਤੁਸੀਂ। ਠੀਕ ਹੈ, ਪੇ ਤਾਂ ਤੁਸੀਂ ਲੈਣੀ ਹੋ, ਹੁਣ ਪੇ ਤਾਂ ਲਓਗੇ ਕਿਸੇ ਸਕੇਲ 'ਚ ਤਾਂ ਲਓਗੇ ਨਾ, ਪੇ ਤਾਂ ਤਨਖਾਹ ਕਿਸੇ ਸਕੇਲ 'ਚ ਤਾਂ ਲੈਣੀ ਹੈ। ਠੀਕ ਹੈ ਨਾ, ਹੁਣ ਉਹ ਅੱਗੇ ਪੜ੍ਹਦੇ ਹਾਂ ਆਪਾਂ ਕੀ ਸਿਸਟਮ ਹੈ। ਬੇਸਿਕ ਤਾਂ ਤੁਸੀਂ ਸੈੱਟ ਕਰਾਓਗੇ ਨਾ। ਹੁਣ ਬੇਸਿਕ ਤੁਸੀਂ ਮੰਨ ਲਓ ਪੁਰਾਣੇ ਸਕੇਲਾਂ ਦੇ ਵਿੱਚ 17,420 ਲੈ ਰਹੇ ਹੋ, ਹੁਣ ਇੱਥੇ 7ਵੇਂ ਪੇ ਕਮਿਸ਼ਨ ਲੱਗਿਆ ਹੋਇਆ, ਇੱਥੇ 17,420 ਹੈ ਹੀ ਨਹੀਂ। ਸੈੱਟ ਤਾਂ ਕਰਾਵਾਂਗੇ ਨਾ ਜੇ ਅਸੀਂ ਨਵੇਂ ਇਹ 'ਚ 7ਵੇਂ 'ਚ ਲੈਣੀ ਹੈ।
ਉਹ ਕਿਵੇਂ ਸੈੱਟ ਹੋਊਗੀ, ਉਹ ਇਹਨਾਂ ਦਾ ਇੰਟਰਨਲ ਮੈਟਰ ਹੈ। ਡੀਏ ਵਗੈਰਾ ਦੇਖ ਕੇ ਹੈ ਨਾ, ਜੋ ਵੀ ਸੈਲਰੀ ਬਣਦੀ ਹੋਊਗੀ ਉਹਦੇ ਹਿਸਾਬ ਨਾਲ ਹੋ ਜੂਗੀ ਸੈਟਿੰਗ, ਕਿਉਂਕਿ ਡੀਏ ਉਹ ਤੇ ਪੁਰਾਣਾ ਚੱਲੂਗਾ, ਇਹ ਚ ਨਵਾਂ ਚੱਲੂਗਾ ਡੀਏ। ਦੇਖਦੇ ਹਾਂ ਆਪਾਂ ਅੱਗੇ। ਹਾਂਜੀ, ਤੀਜਾ The employee on deputation may be given the benefit of next below rule. ਹਾਂ, ਇਹ ਆਪਾਂ ਕਰ ਹੀ ਲਿਆ। ਨੈਕਸਟ ਬਿਲੋ ਰੂਲ ਦਾ ਬੈਨੀਫਿਟ ਮਿਲ ਜੂਗਾ ਜਿਹੜੇ ਡੈਪੂਟੇਸ਼ਨ ਦੇ ਹੈਗੇ ਕਰਮਚਾਰੀ। ਹਾਂਜੀ, ਅੱਗੇ ਦੇਖੋ ਤੁਸੀਂ। ਪਰਫਾਰਮਾ ਪ੍ਰਮੋਸ਼ਨ ਵੀ ਉਹਨੂੰ ਕਹਿੰਦੇ ਆ ਜੀ, ਨੈਕਸਟ ਬਲੋਰ ਨੂੰ। ਨੈਕਸਟ ਬਿਲੋ ਰੂਲ ਕਰਕੇ ਪਰਫਾਰਮਾ ਪ੍ਰਮੋਸ਼ਨ ਹੁੰਦੀ ਹੈ। ਓਕੇ ਜੀ, ਠੀਕ ਹੈ। ਠੀਕ ਹੈ। ਇਹ ਆਪਣਾ 10 ਪੁਆਇੰਟ 23 22 ਤੇ ਆ ਗਿਆ ਨਾ। ਚਲੋ ਇਹ ਬਾਕੀ ਕੱਲ ਕਰ ਲੈਣੇ। 10 ਪੁਆਇੰਟ 22 ਤੇ ਆ ਗਏ। 5-6 ਰੂਲ ਰਹਿ ਗਏ, ਇਹ ਆਪਾਂ ਕੱਲ ਕਰਦੇ ਹਾਂ। ਕੱਲ ਚੈਪਟਰ ਕੰਪਲੀਟ ਕਰੀ, ਫਿਰ ਇਹ ਰਿਵੀਜ਼ਨ ਕਰ ਲਿਓ। ਠੀਕ ਹੈ, ਚਲੋ ਠੀਕ ਹੈ ਜੀ, ਓਕੇ। ਸਰ, ਨੈਕਸਟ ਬਲੋ ਦੁਬਾਰਾ ਕਰਾ ਦਿਓ।